केपीडी न्यूज हक सच और इंसाफ की आवाज। केपीडी न्यूज हक सच और इंसाफ की आवाज। आज शाहकोट विखे IMA दे पंजाब प्रधान डॉक्टर नवजोत सिंह दहिया वालों बनाए गए हस्पताल संत फरियाम सिंह दहिया मेमोरियल हस्पताल का उद्घाटन वित्त मंत्री सरदार मनप्रीत सिंह बादल वालों किया गया। इस मौके सरदार मनप्रीत सिंह बादल ने पत्रकारों को दसिया कि पंजाब विच किसी भी तरह की मंदहाली नहीं आन दिती जाएगी। इस मौके उन्होंने सारे ही डॉक्टरों का धन्यवाद किया जिन्होंने हस्पताल बनाने विच अपनियां सेवावां दित्तियां। यह हस्पताल 25 बैड ते 10 वेंटीलेटर वाला बहुत ही अति आधुनिक हस्पताल बनाया गया है। इस मौके पर मैंबर पार्लीमेंट संतोख सिंह चौधरी, विधायक प्रगट सिंह, विधायक लाडी शेरोवालिया शाहकोट, जलंधर डिप्टी कमिश्नर वरिंदर शर्मा, SSP देहात नवजोत सिंह माहल अते होर उच्च अधिकारी मौजूद सन। जलंधर तो रवि गिल अते साहिल मल्होत्रा की रिपोर्ट। निहायत मेरे लिए खुशी और मुसर्रत का मुकाम है कि जो इंडियन मेडिकल काउंसिल है, एसोसीएशन है, उदा जिहड़ा पंजाब चैप्टर है, उन्होंने एक अपना हस्पताल जिदे विच कि 25 बैड है और 10 बैड जिहड़े आइसोलेशन वार्ड और 10 वेंटीलेटर जिहड़े है वो पंजाब सरकार दी सेवा दे विच उन्होंने सानू अज दित्ते है कि खुदा नखवासता जे ये अजाब या ये वबा या ये महामारी जिहड़ी है एक हद तो वध गई तां ये जिहड़े पंजाब दे प्राइवेट डॉक्टर्स है उन्होंने आपदे पैसे ना आपदे खर्चे नाल 10 वेंटीलेटर ते 25 बैड जिहड़े है अज इस डिस्ट्रिक्ट जलंधर दे विच उन्होंने हैंडओवर किए है। सो मेरे लिए इस करके खुशी की गल है कि जिहड़े हस्पताल च आपां खड़े हैं इहदा जो संगे बुनियाद जो न्यू पत्थर जिहड़ा सी वह भी मैं ही रखिया सी और अज ये करोना डिजास्टर वास्ते लड़न वास्ते ये भी अज ये मैनू इत्थे आउण दी खुशनसीबी होई है। सो मैं डॉक्टर नवजोत दहिया जिहड़े कि इस वेले प्रेजिडेंट ने IMA दे पंजाब चैप्टर दे और उन्होंने नाल जिन्हें भी सारे जलंधर डिस्ट्रिक्ट दे डॉक्टर है क्योंकि मैं सरकार का भी नुमाइंदा है तो जनता का भी नुमाइंदा है। मैं रस्मी तौर पर नहीं, मैं दिली तौर पर इन्हों का धन्यवाद करना और इन्हां दे जरिए मैं पंजाब दे जिन्ने भी डॉक्टर्स है जे अज पंजाब दे विच कोई एक तबका हैगा, वैसे तो सारे लोग अपनी अपनी कुर्बानी पा रहे हैं पर जे कोई तबका हैगा जेड़ा कि एक मसीहा बन के हिंदुस्तान दे विच उभरिया तो वह साडे जिहड़े पंजाब दे डॉक्टर्स है, पंजाब दे पैरामेडिक्स है, पंजाब दे नर्सिज़ है, पंजाब दे एम्बुलेंस ड्राइवर्स है, पंजाब दे हस्पतालां दे विच जिहड़े लोग झाड़ू लाउंदे है और पंजाब दी जनता और पंजाब दी सरकार असी तह दिल तो इन्हां दा सारयां दा शुक्रिया अदा करदे। सर गल कीती जाए पंजाब दे अर्थव्यवस्था दी काफ़ी डाउन चली गई इस टाइम दे जिहड़ी इंडस्ट्री है 100 करोड़ दे घाटे जा रही कहा जा रहा है हुण किस तरह दे पैकेज तुसीं कहो? सब दरअसल की है कि जिहड़ी इकोनमी हुंदी है या अर्थचारा हुंदा है वो पंजाब या हिंदुस्तान का नहीं, ये सारी दुनिया ना ही लिंक हुंदा। एक अंग्रेजी च एक लफ्ज़ वरतदे है जिन्हों कहिंदे ग्लोबल विलेज, इकोनमीज ते फाइनेंसिस एक दूजे नाल इंटरकनैक्टड हुंदे है और जिस किस्म और मैं समझदा कि इंसानी तारीख दे विच कोई मिसाल नहीं मिलती कि सारी दुनिया के 200 मुल्कों के बीमारी जी इकट्ठी आ गई हो। वर्ल्ड वॉर भी आई तो 10 मुल्कों ने, 12 मुल्कों ने, 2 दर्जन मुल्कों ने लड़ाई लड़ी। ये इंसानी तवारीख के पहली मरतबा होया कि इस किस्म का अजाब जड़ा है वो कुर्राए अर्ज़ से वापरिया। सो अज ये कहना और कई लोग ये समझते हैं, वैसे मैं मायूसी की गल नहीं करता, मायूसी तो वैसे भी गुनाह होंगे, मायूसी पाप होंगे, पर ये समझण की कोशिश करो कि ये जिहड़े असरात है हो सकता है कि ये साडे मुल्क नूं ते दुनिया नूं जिवें तुसीं कहा आर्थिक तौर पर
ਇਹ ਕਾਫੀ ਪਿੱਛੇ ਪਾ ਦੇਣਗੇ। ਕਿਸ ਤਰ੍ਹਾਂ ਹਾਲਾਤਾਂ ਨੂੰ ਵਾਪਸ ਲਿਆਉਣਾ ਕਿੱਦਾਂ ਕੋਸ਼ਿਸ਼ ਕਰ? ਸਭ ਮੈਨੂੰ ਲੱਗਦਾ ਕਿ ਦੋ ਕਿਸਮ ਦੇ ਡਾਕਟਰ ਚਾਹੀਦੇ ਆ। ਇੱਕ ਡਾਕਟਰ ਤਾਂ ਜਿਹੜੇ ਮੇਰੇ ਖੱਬੇ ਸੱਜੇ ਖੜੇ ਆ, ਭੈਣ ਜੀ ਹੋਰੀ ਖੜੇ ਆ, ਜਿਨ੍ਹਾਂ ਨੂੰ ਸਾਇੰਸ ਅਤੇ ਮੈਡੀਸਨ ਦਾ ਇਲਮ ਹੈ। ਸੋ ਇੱਕ ਤਾਂ ਸਭ ਤੋਂ ਜਿਹੜੀ ਸਾਡੀ ਬੁਨਿਆਦੀ ਫਰਜ਼ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਸ ਆਫਤ ਅਤੇ ਇਸ ਮੁਸੀਬਤ ਤੋਂ ਬਚਾ ਲਈਏ। ਫਿਰ ਦੂਜੇ ਜਿਹੜੇ ਡਾਕਟਰ ਹੈ ਉਹ ਹੋਣਗੇ ਜਿਹੜੇ ਕਿ ਇਹ ਜਿਹੜੇ ਮੰਦੀ ਜਾਂ ਮੰਦਹਾਲੀ 'ਚ ਮੁਲਕ ਆਪਣਾ ਫਸ ਗਿਆ, ਉਹ ਡਾਕਟਰ ਜਿਹੜੇ ਹੈ ਉਹ ਵੀ ਸੱਦੇ ਆ। ਔਰ ਤੁਹਾਨੂੰ ਮੈਂ ਦੱਸਦਾ ਜਾਵਾਂ ਕਿ ਡਾਕਟਰ ਮਨਟੇਕ ਸਿੰਘ ਆਹਲੂਵਾਲੀਆ ਦੀ ਚੇਅਰਮੈਨਸ਼ਿਪ ਦੇ ਵਿੱਚ ਇੱਕ ਕਮੇਟੀ ਤਸ਼ਕੀਲ ਦਿੱਤੀ ਗਈ ਹੈ ਜਿਹੜੀ ਕਿ ਇਹ ਦੱਸੂਗੀ ਕਿ ਜਿਸ ਵੇਲੇ ਲੋਕਡਾਊਨ ਖੁੱਲ੍ਹਦਾ ਤਾਂ ਉਸ ਵੇਲੇ ਪੰਜਾਬ ਨੂੰ ਕੀ ਪੋਜੀਸ਼ਨ ਲੈਣੀ ਚਾਹੀਦੀ ਹੈ, ਪੰਜਾਬ ਦਾ ਹਿੰਦੁਸਤਾਨ 'ਚ ਕੀ ਮੁਕਾਮ ਹੋਏਗਾ। ਔਰ ਇਹ ਤਾਂ ਜ਼ਾਹਿਰ ਹੈ ਕਿ ਜਿਸ ਦਿਨ ਇਹ ਲੋਕਡਾਊਨ ਖੁੱਲੂਗਾ ਤਾਂ ਇਹ ਇੱਕ ਨਵੀਂ ਦੁਨੀਆ ਜਿਹੜੀ ਹੈ, ਨਵੀਂ ਦੁਨੀਆ ਇੱਕ ਬਣਨ ਜਾ ਰਹੀ ਹੈ। ਕੇਂਦਰ ਸਰਕਾਰ ਬਿਜ਼ਨਸ ਦੇ ਵਿੱਚ, ਸੋਸ਼ਲ ਨੋਰਮਸ ਦੇ ਵਿੱਚ, ਇਨਸਾਨੀ ਤਲੁਕਾਤ ਦੇ ਵਿੱਚ ਇੱਕ ਨਵੀਂ ਦੁਨੀਆ ਉਭਰੂਗੀ, ਉਹਦੇ ਲਈ ਇੱਕ ਕਮੇਟੀ ਬਣਾਈ ਹੈ ਤਾਂ ਕਿ ਪਹਿਲਾਂ ਅਸੀਂ ਸੋਚ ਸਕੀਏ। ਕੇਂਦਰ ਸਰਕਾਰ ਦੀ ਗੱਲ ਕਰੀਏ, ਕੇਂਦਰ ਸਰਕਾਰ ਵੱਲੋਂ ਕੋਈ ਹੈਲਪ ਆਈ ਹੈ? ਸਭ ਅੱਜ ਇਹ ਮੌਕਾ ਨਹੀਂ ਹੈ ਜਦੋਂ ਕੋਈ ਇਨਸਾਨ ਜਾਂ ਕੌਮਾਂ ਹਾਲਾਤ ਜੰਗ ਦੇ ਵਿੱਚ ਹੁੰਦੀਆਂ, ਜਿਹੜਾ ਕਿ ਹਿੰਦੁਸਤਾਨ ਹਾਲਾਤ ਜੰਗ 'ਚ ਮੁਤਲਾ ਹੈ। ਤਾਂ ਮੈਂ ਇਸ 'ਤੇ ਤਬਸਰਾ ਕਰਾਂ ਕਿ ਕੇਂਦਰ ਕੋਲੋਂ ਕੁਛ ਆਇਆ ਜਾਂ ਨਹੀਂ ਆਇਆ, ਪਰ ਬਹਰਹਾਲ ਤੁਸੀਂ ਇਹ ਸਵਾਲ ਪੁੱਛਿਆ ਤਾਂ ਫਿਲਹਾਲ ਤਾਂ ਕਿਸੇ ਵੀ ਸਟੇਟ ਨੂੰ, ਇਕੱਲੇ ਪੰਜਾਬ ਨੂੰ ਨਹੀਂ, ਕਿਸੇ ਵੀ ਸਟੇਟ ਨੂੰ ਅਜੇ ਤੱਕ ਸੈਂਟਰ ਵੱਲੋਂ ਕੋਵਿਡ 19 ਨਾਲ ਲੜਾਈ ਲੜਨ ਵਾਸਤੇ ਐਕਸਕਲੂਸਿਵਲੀ ਕੁਛ ਨਹੀਂ ਆਇਆ। ਜੇ ਕੁਛ ਥੋੜ੍ਹਾ ਬਹੁਤ ਕੋਈ ਆਇਆ ਤਾਂ ਉਹੀ ਆਇਆ ਜਿਹੜਾ ਕਿ ਸਾਡਾ ਰੂਟੀਨ ਦੇ ਵਿੱਚ ਸਾਡਾ ਹੱਕ ਹੈ, ਜਿਵੇਂ ਕਿ GST ਦੀ ਕੰਪਨਸੇਸ਼ਨ ਆਈ ਹੈ, ਪਰ ਉਹ ਆਈ ਹੈ ਅਕਤੂਬਰ ਅਤੇ ਨਵੰਬਰ ਦੀ, ਜਿਹੜੀ ਕਿ ਅਕਤੂਬਰ ਨਵੰਬਰ 'ਚ ਆਉਣੀ ਚਾਹੀਦੀ ਸੀ, ਉਹ ਸਾਨੂੰ ਹੁਣ ਮਿਲ ਚੁੱਕੀ ਹੈ। ਅਸੀਂ ਉਸ ਤੋਂ ਹੀ ਖੁਸ਼ ਹਾਂ ਕਿ ਚਲੋ ਅਕਤੂਬਰ ਵਾਲੀ ਮਿਲ ਗਈ, ਚਲੋ ਜਮ੍ਹਾਂ ਮੁੱਕਰੇ ਤਾਂ ਹੈ ਨਹੀਂ। ਪਰ ਮੈਂ ਆਹ ਤੁਹਾਡੇ ਜਿਹੜੇ ਕਾਲੇ ਕੈਮਰੇ ਹੈ ਔਰ ਇਹਨਾਂ ਕਾਲੇ ਕੈਮਰਿਆਂ ਦੀਆਂ ਅੱਖਾਂ ਦੇ ਜ਼ਰੀਏ ਮੈਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜੋ ਵੀ ਆਫਤ ਜਾਂ ਮੁਸੀਬਤ ਆਈ, ਪੰਜਾਬ ਸਰਕਾਰ ਤੁਹਾਨੂੰ ਇਸ ਆਫਤ ਅਤੇ ਮੁਸੀਬਤ ਤੋਂ ਅਸੀਂ ਤੁਹਾਨੂੰ ਬਚਾ ਲਾਂਗੇ। ਪੈਸੇ ਦੀ ਕਮੀ ਜਿਹੜੀ ਹੈ ਉਹ ਡਾਕਟਰੀ ਸਹੂਲਤਾਂ, ਦਵਾਈਆਂ ਜਾਂ ਜੋ ਵੀ ਕੁਛ ਹੈਗਾ ਉਹ ਇਹਦੀ ਅਸੀਂ ਕਮੀ ਨਹੀਂ ਆਉਣ ਦੇਵਾਂਗੇ। ਪੰਜਾਬੀਓ, ਜੇ ਇਕੱਲਾ ਪੈਸੇ ਨਾਲ ਇਹਦਾ ਹੱਲ ਹੁੰਦਾ ਹੋਇਆ ਤਾਂ ਅਸੀਂ ਤੁਹਾਨੂੰ ਬਚਾ ਲਾਂਗੇ, ਪਰ ਇਹ ਇਕੱਲੇ ਪੈਸੇ ਨਾਲ ਹੱਲ ਹੋਣਾ ਨਹੀਂ। ਜੇ ਪੈਸੇ ਨਾਲ ਹੱਲ ਹੁੰਦਾ ਤਾਂ ਅਮਰੀਕਾ ਅਤੇ ਟਰੰਪ ਦੀ ਜਿਹੜੀ ਦੌਲਤ ਹੈ ਉਹਨੂੰ ਬਿਮਾਰੀ ਤੋਂ ਅਮਰੀਕਾ ਨੂੰ ਬਚਾ ਲੈਂਦੀ। ਅਰਬਾਂ ਦੇ ਤੇਲ ਦੇ ਖੂਹ ਭਰੇ ਉਹਨਾਂ ਨੂੰ ਬਿਮਾਰੀ ਤੋਂ ਨਹੀਂ ਬਚਾ ਸਕੇ। ਯੂਰਪ ਦੀ ਜਿਹੜੀ ਸਿਆਣਪ ਹੈ ਉਹਨਾਂ ਨੂੰ ਇਸ ਤੋਂ ਨਹੀਂ ਬਚਾ ਸਕੀ। ਜੇ ਬਚਾਂਗੇ ਤਾਂ ਜੋ ਡਾਕਟਰ ਕਹਿ ਰਹੇ ਹੈ ਕਿ ਆਪਣੇ ਇਤਿਆਦ ਰੱਖਣਾ, ਹੱਥ ਧੋਣੇ ਹੈ, ਮਾਸਕ ਪਾਉਣਾ, ਸੈਨੇਟਾਈਜ਼ਰ ਵਰਤਣੇ ਹੈ, ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖਣੀ ਹੈ। ਸੋ ਮੈਂ ਅੱਜ ਤੁਹਾਡੀ ਕੈਮਰੇ ਦੇ ਜ਼ਰੀਏ ਜਿੱਥੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ, ਉੱਥੇ ਮੈਂ ਤੁਹਾਨੂੰ ਇਹ ਗੁਜ਼ਾਰਿਸ਼ ਬੇਨਤੀ ਵੀ ਕਰੂੰਗਾ ਕਿ ਇਹ ਤਕਲੀਫ ਜ਼ਰੂਰ ਹੈ, ਘਰਾਂ 'ਚ ਬੈਠਣਾ ਬੜਾ ਮੁਸ਼ਕਿਲ ਹੁੰਦਾ ਹੈ, ਇਕਨੋਮਿਕ ਐਕਟੀਵਿਟੀ ਬੰਦ ਹੋ ਚੁੱਕੀ ਹੈ, ਪਰ ਹੋਰ ਕੋਈ ਗੁਜ਼ਾਰਾ ਨਹੀਂ ਹੈ। ਸੋ ਮੈਂ ਇੱਕ ਵਾਰੀ ਫਿਰ ਡਾਕਟਰ ਸਾਹਿਬ ਦਾ ਔਰ ਉਹਨਾਂ ਦੇ ਸਾਰੇ ਜਿਹੜੇ ਸਹਿਯੋਗੀ ਡਾਕਟਰ ਹੈ, ਮੈਂ ਇਹਨਾਂ ਤੋਂ ਮਾਫ਼ੀ ਚਾਹੁੰਦਾ। ਮੈਂ ਇਕੱਲੇ ਦਾ ਨਾਂ ਇਸ ਕਰਕੇ ਨਹੀਂ ਲੈ ਰਿਹਾ ਕਿ ਜੇ ਕਿਸੇ ਦਾ ਨਾਂ ਰਹਿ ਗਿਆ ਤਾਂ ਮੇਰੇ ਮਨ ਨੂੰ ਠੇਸ ਪਹੁੰਚੂਗੀ। ਸਰ CM ਸਾਹਿਬ ਨੇ ਕਿਹਾ ਸੀ ਚਾਹੇ ਸਰਕਾਰੀ ਪ੍ਰਾਈਵੇਟ ਅਦਾਰੇ ਦੇ ਸਾਰੇ ਜਿਹੜੇ ਹੈਗੇ ਆ ਉਹਨਾਂ ਨੂੰ ਸੈਲਰੀ ਮਿਲੇਗੀ, ਉਹਦੇ ਲਈ ਕੀ ਕੀਤਾ ਜਾ ਰਿਹਾ, ਕਿਉਂਕਿ ਕੁਝ ਸਰਕਾਰੀ ਅਦਾਰਿਆਂ ਨੂੰ ਵੀ ਜਿਹੜੇ ਹੈਗੇ ਉਹਨਾਂ ਨੂੰ ਵੀ ਨਹੀਂ ਸੈਲਰੀ ਮਿਲ ਰਹੀ? ਨਹੀਂ ਸਾਹਿਬ, ਇਹ ਗੱਲ ਦਰੁਸਤ ਨਹੀਂ ਹੈ। ਔਰ ਪੰਜਾਬ ਦੇ ਵਿੱਚ ਜਿਹੜੀ ਅਪ੍ਰੈਲ ਦੀ ਸੈਲਰੀ ਹੈ, ਮਾਰਚ ਦੀ ਜਿਹੜੀ ਅਪ੍ਰੈਲ ਨੂੰ ਰਿਲੀਜ਼ ਹੁੰਦੀ ਹੈ, ਉਹ ਫੁੱਲ ਸੈਲਰੀ, ਫੁੱਲ ਪੈਨਸ਼ਨ, ਜਿਹੜੀ ਜਿਹਨੂੰ ਆਪਾਂ ਬੁਢੇਪਾ ਪੈਨਸ਼ਨ ਕਹਿੰਦੇ ਹਾਂ, ਬਿਜਲੀ ਬੋਰਡ ਦੀ ਸਬਸਿਡੀ ਹੈ, ਔਰ ਕੋਵਿਡ-19 ਵਾਸਤੇ 100 ਕਰੋੜ ਰੁਪਇਆ ਵਗੈਰਾ ਵਗੈਰਾ, ਉਹ ਟੋਟਲੀ ਸਾਰਾ ਰਿਲੀਜ਼ ਹੋ ਚੁੱਕਿਆ। ਕਿਸੇ ਦੀ ਪ੍ਰਾਈਵੇਟ ਸੈਕਟਰ ਲਈ ਸਰ ਪ੍ਰਾਈਵੇਟ ਸੈਕਟਰ ਦਾ ਤਾਂ ਕਿਸੇ ਨੂੰ ਮੈਂ ਮਜਬੂਰ ਤਾਂ ਨਹੀਂ ਕਰ ਸਕਦਾ ਕਿਸ ਹਾਲਾਤ ਦੇ ਵਿੱਚ ਹੈ। ਸੋ ਇਹਦਾ ਤਾਂ ਕੋਈ ਨਾ ਕੋਈ
ਗਵਰਨਮੈਂਟ ਆਫ ਇੰਡੀਆ ਤੋਂ ਹੀ ਕੋਈ ਨਾ ਕੋਈ ਪੈਕੇਜ ਆਏਗਾ ਤਾਂ ਇਹ ਅਸੀਂ ਕਿਸੇ ਨੂੰ ਮਜਬੂਰ ਪ੍ਰਾਈਵੇਟ ਸੈਕਟਰ ਵਾਲਿਆਂ ਨੇ ਜੇ ਕੱਟਣੇ ਵੀ ਸ਼ੁਰੂ ਕਰ ਦਿੱਤੇ ਹੋਰ ਸਪੋਰਟ ਬਣਾ ਜਾ ਰਿਹਾ ਇਹਦੇ ਲਈ ਕੋਈ ਖਾਸ ਧਿਆਨ ਰੱਖਣ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰ ਮੈਂ ਜਿਹੜਾ ਖਾਸ ਕਰਕੇ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ ਡਿਪਟੀ ਕਮਿਸ਼ਨਰ ਹੈ ਪੁਲਿਸ ਇੰਤਜ਼ਾਮੀਆ ਹੈ ਇੱਥੋਂ ਦੇ ਹੈਲਥ ਵਰਕਰਸ ਹੈ ਜਲੰਧਰ ਦੇ ਸਫਾਈ ਸੇਵਕ ਹੈ ਸੈਨੀਟੇਸ਼ਨ ਵਰਕਰਸ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਹਾਲਾਂਕਿ ਜਲੰਧਰ ਕਿਉਂਕਿ ਪ੍ਰਵਾਸੀ ਜਾਂ ਪਰਦੇਸੀ ਲੋਕ ਇੱਥੇ ਬਹੁਤ ਸਾਰਾ ਇੱਥੋਂ ਨਾਲ ਤਲਕ ਰੱਖਦੇ ਹੈ ਬਾਵਜੂਦ ਉਸਦੇ ਕਿ ਦੁਨੀਆ ਦੇ ਹੌਟਸਪੌਟ ਬਣੇ ਹੋਏ ਹੈ ਜਲੰਧਰ ਦੇ ਵਿੱਚ ਇਹਨਾਂ ਨੇ ਕਾਫੀ ਇਤਿਆਦ ਤੇ ਕੰਟਰੋਲ ਕੀਤਾ ਸਰ ਇੱਕ ਯੂਨੀਵਰਸਿਟੀ ਦਾ ਵੀ ਮਾਮਲਾ ਸਾਹਮਣੇ ਆ ਰਿਹਾ ਹੈ ਮਾਮਲਾ ਸਾਹਮਣੇ ਆਇਆ ਉੱਥੇ ਬੱਚੇ ਕਾਫੀ ਅੰਦਰ ਹੱਲੇ ਵੀ ਮੌਜੂਦ ਨੇ ਸਭ ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆਮ ਸ਼ੋਰ ਇਹਦਾ ਕੋਈ ਨਾ ਕੋਈ ਹੱਲ ਲੱਭੇਗੀ ਕੋਈ ਕਾਰਵਾਈ ਹੋਏਗੀ ਸਰ ਸਰ ਪਲੀਜ਼ ਅੱਜ ਕਾਰਵਾਈਆਂ ਦਾ ਯਾਰ ਇੱਕ ਮਿੰਟ ਪਲੀਜ਼ ਚੌਧਰੀ ਸਾਹਿਬ ਦੋ ਠੀਕ ਹੈ ਹਾਂਜੀ ਆਈਐਮਏ ਔਰ ਸਾਡੇ ਡਾਕਟਰ ਦਈਆ ਜੀ ਔਰ ਇਹਨਾਂ ਦੇ ਸਾਰੇ ਸਾਥੀ ਮੈਂ ਸਮਝਦਾ ਕਿ ਬੜਾ ਵੈਲਕਮ ਸਟੈਪ ਹੈ ਕਿ ਇਹ ਜਿਹੜਾ COVID-19 ਜਿਹੜਾ ਟਰਚਰੀ ਕੇਅਰ ਸੈਂਟਰ ਇੱਥੇ ਇਹਨਾਂ ਨੇ ਇਸਟੈਬਲਿਸ਼ ਕੀਤਾ ਜਿਹਦੇ ਵਿੱਚ 25 ਜਿਹੜੇ ਆਈਸੋਲੇਸ਼ਨ ਦੇ ਬੈੱਡਸ ਹੈ ਔਰ 10 ਵੈਂਟੀਲੇਟਰਸ ਔਰ ਇਹ ਨਰੋਲ ਇਹਨਾਂ ਦੀ ਜਿਹੜੀ ਸੰਸਥਾ ਔਰ ਜਿੰਨੇ ਵੀ ਜਲੰਧਰ ਦੇ ਇਹਨਾਂ ਦੇ ਸਾਥੀ ਡਾਕਟਰਸ ਹੈ ਉਹਨਾਂ ਨੇ ਕੰਟਰੀਬਿਊਟ ਕਰ ਰਲ ਕੇ ਕੀਤਾ ਔਰ ਮੈਂ ਸਮਝਦਾ ਕਿ ਇਸ ਦੀ ਜ਼ਰੂਰਤ ਸੀ ਇਹ ਇੱਕ ਬਹੁਤ ਵੈਲਕਮ ਸਟੈਪ ਹੈ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਅੱਜ ਦੇ ਇਸ ਦੌਰ ਵਿੱਚ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਮੇਰੇ ਸੰਸਥੀ ਖੇਤਰ 'ਚ ਇਹਨਾਂ ਨੇ ਇਹ ਖੋਲ੍ਹਿਆ ਅਸੀਂ ਇਸ ਦਾ ਵੈਲਕਮ ਕਰਦੇ ਹਾਂ ਔਰ ਕਿਉਂਕਿ ਇਹ ਜਿਹੜੀ ਵਾਇਰਸ ਹੈ ਇਸ ਦੀ ਜਿਹੜੀ ਲੜਾਈ ਹੈ ਉਹ ਸਾਰੇ ਰਲ ਕੇ ਲੜ ਲੜ ਰਹੇ ਆਈਸੋਲੇਸ਼ਨ ਸੈਂਟਰ ਖੋਲ੍ਹਿਆ ਹੈ ਅਤੇ ਵਰਤੀ ਜਾ ਰਹੀ ਹੈ ਪਰ ਇੱਥੇ ਯੂਨੀਵਰਸਿਟੀ ਕਿੱਦਾਂ ਦੀ ਆਈ ਜਿਹਦੇ ਵਿੱਚ ਬੱਚੇ ਕਾਫੀ ਮਾਰੇ ਦੇਖੋ ਬਾਰ ਬਾਰ ਜਿਹੜੀ ਪੰਜਾਬ ਦੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਮੰਤਰੀ ਜੀ ਸਾਰੇ ਬਾਰ ਬਾਰ ਇਹ ਕਹਿ ਰਹੇ ਹੈ ਬਿਆਨ ਕਰ ਰਹੇ ਹੈ ਰਿਕੁਐਸਟ ਕਰ ਰਹੇ ਹੈ ਅਸੀਂ ਸਾਰੇ ਰਿਕੁਐਸਟ ਕਰ ਰਹੇ ਹਾਂ ਕਿ ਇਹ ਇੱਕ ਬਹੁਤ ਵੱਡਾ ਚੈਲੇਂਜ ਹੈ ਇਸ ਨੂੰ ਬਹੁਤ ਕੌਨਸ਼ੀਅਸ ਤਰੀਕੇ ਦੇ ਨਾਲ ਇਹਦੇ ਵਿੱਚ ਮੂਵ ਕਰੋ ਬਾਹਰ ਨਾ ਨਿਕਲੋ ਔਰ ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੀਆਂ ਇੰਸੀਡੈਂਟਸ ਹੋਈਆਂ ਮੈਂ ਸਮਝਦਾ ਕਿ ਬਹੁਤ ਮਹੱਤਵਪੂਰਨ ਗੱਲ ਹੈ ਇਸ ਦੇ ਨਾਲ ਸਰਕਾਰ ਦਾ ਦੇ ਨਾਲ ਕੋਪਰੇਟ ਕਰਨਾ ਚਾਹੀਦਾ ਸਰਕਾਰ ਨੇ ਤਾਂ ਸਮਾਜ ਦੇ ਨਾਲ ਹੀ ਕੋਪਰੇਟ ਕਰਨ ਵਾਲੀ ਗੱਲ ਹੈ ਕਿ ਜਿੱਥੇ ਇੱਦਾਂ ਦੇ ਕੋਈ ਜ਼ਿਆਦਾ ਤਾਦਾਦ ਦੇ ਵਿੱਚ ਲੋਕ ਰਹਿੰਦੇ ਉਹਨਾਂ ਨੂੰ ਵਿਸ਼ਵਾਸ ਕਰੋ ਉਹਨਾਂ ਨੂੰ ਕਰੋ ਕੀ ਹੋਣਾ ਚਾਹੀਦਾ ਸਰ ਨਹੀਂ ਤਾਂ ਹੁਣ ਸਰਕਾਰ ਜੋ ਕਰੇਗੀ ਜੋ ਵੀ ਜਿਸ ਤਰ੍ਹਾਂ ਬਣ ਇਹ ਮੈਂ ਨਹੀਂ ਕਹਿ ਸਕਦਾ ਮਿਨਿਸਟਰ ਸਾਹਿਬ ਕਹਿ ਕੇ ਗਏ ਤੁਹਾਨੂੰ ਹੈ ਕਿ ਜੋੜਾ ਵੀ ਬਣਦਾ ਹੋਏਗਾ ਉਸਦਾ ਲਿਆ ਜਾਏਗਾ ਫਿਰ ਅਸੀਂ ਬਾਰ ਬਾਰ ਬੇਨਤੀ ਕਰਦੇ ਹਾਂ ਸਾਰੇ ਸਮਾਜ ਨੂੰ ਸਾਰੇ ਲੋਕਾਂ ਨੂੰ ਕਿ ਆਪਣੇ ਘਰਾਂ ਵਿੱਚ ਰਹੋ ਸੰਪਰਕ 'ਚ ਨਾ ਆਓ ਸੋਸ਼ਲ ਡਿਸਟੈਂਸ ਰੱਖੋ ਤਾਂ ਹੀ ਇਸ ਨੂੰ ਅਸੀਂ ਜੜੋਂ ਕੱਢ ਸਕਦੇ ਹਾਂ ਇਸ ਨੂੰ ਪੈਰਾਂ ਤੋਂ ਕੱਢ ਸਕਦੇ ਹਾਂ ਔਰ ਜਲੰਧਰ ਦੇ ਵਿੱਚ ਸਾਡਾ ਜ਼ੋਨ ਜਿਹੜਾ ਸੈਕਿੰਡ ਜਿਹੜਾ ਹੌਟਸਪੌਟ ਆਇਆ ਸਾਨੂੰ ਜ਼ਿਆਦਾ ਕੌਨਸ਼ੀਅਸ ਰਹਿਣ ਦੀ ਜ਼ਰੂਰਤ ਹੈ ਕਿਉਂਕਿ ਇੱਥੇ ਕਾਫੀ ਤਾਦਾਦ ਦੇ ਵਿੱਚ ਆਏ ਪਰ ਸਾਡੇ ਸਾਰੇ ਹੀ ਜਿਹੜੇ ਪ੍ਰਸ਼ਾਸਨ ਵਾਲੇ ਆ ਪੁਲਿਸ ਹੈ ਮੈਡੀਕਲ ਪ੍ਰੋਫੈਸ਼ਨ ਵਾਲੇ ਆ ਡਾਕਟਰ ਹੈ ਸਿਵਲ ਹੋਸਪਿਟਲ ਹੈ ਪੈਰਾਮਿਲਟਰੀ ਸਟਾਫ ਜਿਹੜੇ ਹੈਗੇ ਪੈਰਾ ਮੈਡੀਕਲ ਸਟਾਫ ਹੈ ਸਵੀਪਰ ਮਤਲਬ ਸਾਰੇ ਹੀ ਬਹੁਤ ਵੱਡਾ ਜਿਹੜਾ ਯੋਗਦਾਨ ਪਾ ਰਹੇ ਆ ਔਰ ਉਸ ਨਾਲ ਸੰਘਰਸ਼ ਕਰ ਰਹੇ ਔਰ ਸਾਨੂੰ ਪੂਰਾ ਯਕੀਨ ਹੈ ਕਿ ਅਸੀਂ ਇਸ ਸੰਘਰਸ਼ ਦੇ ਵਿੱਚ ਕਾਮਯਾਬ ਹੋਵਾਂਗੇ ਔਰ ਅਸੀਂ ਜਲੰਧਰ ਦੇ ਵਿੱਚੋਂ ਪੰਜਾਬ ਵਿੱਚੋਂ ਇਸ ਨੂੰ ਪੈਰੋਂ ਕੱਢ ਦਾਂਗੇ ਵਾਇਰਸ ਥੈਂਕ ਯੂ ਥੈਂਕ ਯੂ देश विदेश और अपने शहर की लोकल खबर के लिए हमारे चैनल को सब्सक्राइब जरूर करें और घंटी के बटन को जरूर दबाएं आपका मनपसंद न्यूज़ चैनल के पीडी न्यूज़ हक सच और इंसाफ की आवाज़ आपको रखे सबसे आगे